ਸਤਿਕਾਲ ਕੀ ਹਾਲ ਚਾਲ ਆ ਆਓ ਜੀ ਕੀ ਹਾਲ ਆ ਇਹ ਕੀ ਕਰੀ ਜੰਨੇ ਹੋ ਇਹ ਨਹੀਂ ਜਿਹੜੇ ਸ਼ਹਿਰ ਚੋਂ ਆਪਾਂ ਸਭ ਫੜਦੇ ਆ ਨਾ ਅੱਛਾ ਇਹ ਲਿਆ ਕੇ ਫਿਰ ਆ ਟਿੱਬੇ ਹੈਗੇ ਸਾਰੇ ਅੱਛਾ ਇਹ ਬਾਹਰ ਆ ਕੇ ਛੱਡ ਦਿੰਦੇ ਆ ਅੱਛਾ ਜੀ ਕਿਉਂਕਿ ਸਾਰੇ ਸੱਪਾਂ 'ਚ ਜ਼ਹਿਰ ਤਾਂ ਹੁੰਦਾ ਨਹੀਂ ਗਾ ਫਿਰ ਆ ਸੱਪ ਇਸਰਾ ਫੜ ਕੇ ਲਿਆ ਕੇ ਹਾਂਜੀ ਹਾਂਜੀ ਇਹ ਅਸੀਂ ਨਾ ਫਿਰ ਬਾਹਰ ਇੱਥੇ ਲਿਆ ਕੇ ਛੱਡ ਦਿੰਦੇ ਆ ਆ ਦੇਖੋ ਅੱਛਾ ਅੱਛਾ ਆ ਇਹਦਾ ਤਜਰਬਾ ਦੇਖਣਾ ਤੇ ਕਿਉਂਕਿ ਇਹ ਛੱਡਣ ਦਾ ਖਤਰਾ ਨਹੀਂ ਕੋਈ ਫਿਰ ਇਹ ਖਤਰਾ ਨਹੀਂ ਕੋਈ ਇਹਨਾਂ ਦਾ ਫਿਰ ਇਸ ਤਰ੍ਹਾਂ ਖਤਰਾ ਇਹਦੇ 'ਚ ਜ਼ਹਿਰ ਨਹੀਂ ਨਾ ਹੈਗਾ ਇਹ ਸੱਪ 'ਚ ਅੱਛਾ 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 ਇਹਨੂੰ ਤੁਸੀਂ ਹੱਥ ਲਾ ਕੇ ਦੇਖ ਸਕਦੇ ਆ ਲੋ ਫੜ ਕੇ ਦੇਖੋ ਪਰ ਡਰਨਾ ਨਹੀਂ ਇਹ ਫੜ ਕੇ ਦੇਖੋ ਅੱਛਾ ਅੱਛਾ ਨਹੀਂ ਮੈਂ ਨਹੀਂ ਫੜਨਾ ਤੁਸੀਂ ਰਹਿਣ ਦਿਓ ਨਹੀਂ ਨਹੀਂ ਫੜ ਕੇ ਦੇਖ ਲਓ ਜਵਾਂ ਨਾ ਡਰ ਕੇ ਦੇਖੋ ਇਹ ਸੱਪ ਫੜ ਕੇ ਦੇਖੋ ਇਹਦੇ 'ਚ ਜ਼ਹਿਰ ਨਹੀਂ ਹੈਗਾ ਸੱਪ 'ਚ ਅੱਛਾ ਅੱਛਾ ਇਸੇ ਤਰ੍ਹਾਂ ਹੀ ਲਿਆ ਕੇ ਐ ਬਾਹਰ ਛੱਡ ਦਿੱਤੇ ਆ ਅੱਛਾ ਅੱਛਾ ਤੇ ਹੁਣ ਖੁੱਲੀ ਥਾਂ ਹੈਗੀ ਐ ਟਿੱਬੇ ਆ ਤਾਂ ਬਹੁਤ ਤੁਸੀਂ ਪੁੰਨ ਕਰਦੇ ਹੋ ਫਿਰ ਹਨਾ ਕਈ ਤਾਂ ਮਾਰ ਦਿੰਦੇ ਆ ਤੁਸੀਂ ਮਾਰਦੇ ਨਹੀਂ ਹੈ ਨਹੀਂ ਮਾਰੀਦੇ ਨਹੀਂ ਜਿੰਨੇ ਵੀ ਅਸੀਂ ਸ਼ਹਿਰ ਚ ਸੱਪ ਫੜਦੇ ਆ ਨਾ ਫਿਰ ਅੱਛਾ ਅੱਛਾ ਜੀ ਇਹ ਸੱਪ ਫੜ ਕੇ ਤੇ ਬਾਹਰ ਲਿਆ ਕੇ ਛੱਡ ਦਿੱਤੇ ਆ ਦੋ ਤਿੰਨ ਸੱਪ ਹੋਰ ਆ ਵਿਖਾਉਣਾ ਤੁਹਾਨੂੰ ਮੈਂ ਇਹ ਬਾਬਾ ਇਹਦੇ ਚ ਕੀ ਹੈਗਾ ਇਹਦੇ ਵਿੱਚ ਵੀ ਸੱਪ ਹੈ ਜੀ ਅੱਛਾ ਅੱਛਾ ਇਹ ਸੱਪ ਹੈ ਤਾਂ ਬੜੇ ਵੱਡੇ ਆ ਪਰ ਇਹਨਾਂ ਦੇ ਵਿੱਚ ਜ਼ਹਿਰ ਨਹੀਂ ਹੈਗਾ ਅੱਛਾ ਜੀ ਆ ਦੇਖੋ ਮੈਂ ਛੱਡਣ ਵਾਸਤੇ ਹੀ ਆਇਆ ਇਹਨਾਂ ਨੂੰ ਅੱਛਾ ਜੀ ਆਲੋ ਤੁਸੀਂ ਫੜ ਕੇ ਦੇਖੋ ਇਹਨੂੰ ਹਾਂਜੀ ਹਾਂਜੀ ਇਹ ਫੜ ਲਓ ਮਜੇ ਨਾਲ ਡਰੋ ਨਾ ਅੱਛਾ ਅੱਛਾ ਡਰੋ ਨਾ ਜਮਾ ਡਰਨ ਦੀ ਲੋੜ ਨਹੀਂ ਆ ਛੱਡ ਦੋ ਬਸ ਇੱਧਰ ਆ ਦੇਖੋ ਭੱਜਣ ਨੇ ਮਿੰਟਾਂ ਜੀ ਆ ਖੁੱਲੀ ਥਾਂ ਹੈਗੀ ਆ ਟਿੱਬੇ ਬਣੇ ਆ ਉਹ ਵੱਡੀਆਂ ਵੱਡੀਆਂ ਖੁੱਡਾਂ ਬਣੀਆਂ ਦੇਖੋ ਹਾਂ ਹਾਂ ਇਹ ਨਾ ਖੁੱਡਾਂ ਹਾਂ ਉਹ ਜਾ ਜਾ ਉਹ ਖੁੱਡਾਂ ਦੇ ਵਿੱਚ ਵੜ ਜਾਣਗੇ ਬਸ ਆਲੋ ਇੱਕ ਹੋਰ ਹੈਗਾ ਅੱਛਾ ਆ ਦੇ ਹਾਂਜੀ ਮਤਲਬ ਕਿ ਚੱਕ ਮਾਰਦੇ ਜ਼ਰੂਰ ਹੈ ਅੱਛਾ ਚੱਕ ਤਾਂ ਮਾਰ ਲੈਂਦੇ ਪਰ ਇਹਨਾਂ 'ਚ ਜ਼ਹਿਰ ਨਹੀਂ ਹੈਗਾ ਠੀਕ ਹੈ ਜੇ ਇਹਨੂੰ ਮਜੇ ਨਾਲ ਐ ਫੜ ਕੇ ਦੇਖੋ ਦੋਨਾਂ ਹੱਥਾਂ ਨਾਲ ਅੱਛਾ ਅੱਛਾ ਦੋਨਾਂ ਹੱਥਾਂ ਨਾਲ ਫੜੋ ਨੇੜੇ ਨਹੀਂ ਫੜਨਾ ਚਾਹੁੰਦਾ ਨਹੀਂ ਨਹੀਂ ਕੁਛ ਨਹੀਂ ਹੁੰਦਾ ਫੜ ਲਓ ਅੱਛਾ ਲੋ ਛੱਡ ਦੋ ਆ ਦੇ ਅਸੀਂ ਐਂ ਹੀ ਲਿਆ ਕੇ ਸਾਰੇ ਜਿੰਨੇ ਸ਼ਹਿਰ 'ਚ ਸੱਪ ਫੜਦੇ ਆ ਕੋਈ ਅੱਛਾ ਫੈਕਟਰੀ ਦੇ ਵਿੱਚੋਂ ਫੜ ਲਿਆ ਠੀਕ ਹੈ ਆਪਣੇ ਸ਼ਬੀਲ ਆ ਹੁਣ ਐਮਸੀ ਆਪਣੇ ਹਾਂਜੀ ਹਾਂਜੀ ਉਹਨਾਂ ਦੀ ਫੈਕਟਰੀ ਦੇ ਵਿੱਚੋਂ ਨਾਗ ਫੜਿਆ ਮੈਂ ਬੜਾ ਵੱਡਾ ਆ ਦੇਖੋ ਤੁਹਾਨੂੰ ਮੈਂ ਨਾਗ ਖੋਣਾ ਕਿਉਂਕਿ ਅਸੀਂ ਜ਼ਹਿਰ ਨਹੀਂ ਨਾ ਕੱਢਦੇ ਅੱਛਾ ਕਿਉਂਕਿ ਜੇ ਸੱਪ ਦਾ ਜ਼ਹਿਰ ਕੱਢ ਦਈਏ ਹਾਂਜੀ ਇਹ ਮੁੜ ਕੇ ਖਰਾਕ ਨਹੀਂ ਖਾ ਸਕਦੇ ਅੱਛਾ ਜੀ ਆ ਹੁਣ ਸ਼ਬੀਲ ਆਪਣੇ ਐਮਸੀ ਨਹੀਂ ਆਪਣੇ ਹਾਂਜੀ ਹਾਂਜੀ ਉਹਨਾਂ ਦੀ ਫੈਕਟਰੀ ਹੈ ਝੋਨੇ ਦੀ ਅੱਛਾ ਇਹ ਉੱਥੋਂ ਫੜ ਕੇ ਲਿਆਂਦਾ ਹੈ ਅੱਛਾ ਅੱਛਾ ਹਾਂ ਇਹ ਬਹੁਤ ਵੱਡਾ ਹੈ ਤਾਂ ਹਾਂ ਇਹ ਨਾਗ ਹੈ ਬੜਾ ਤਗੜਾ ਹਾਂਜੀ ਹਾਂਜੀ ਇਸੇ ਤਰ੍ਹਾਂ ਹੀ ਲਿਆ ਕੇ ਫਿਰ ਇਹਨਾਂ ਨੂੰ ਬਾਹਰ ਛੱਡ ਦਈਏ ਚਲੋ ਠੀਕ ਗੱਲ ਹੈ ਤਾਂ ਫਨੀਅਰ ਨਾਗ ਆ ਕੋਪਰਾ ਸੱਪ ਜਿਹਨੂੰ ਆਪਾਂ ਕਹਿੰਦੇ ਆ ਫਨੀਅਰ ਕਾਲਾ ਇਹ ਸਾਰੇ ਇਹ ਅਸੀਂ ਜਿੰਨੇ ਵੀ ਸੱਪ ਫੜਦੇ ਆ ਆ ਦੇਖੋ ਤੁਹਾਨੂੰ ਮੈਂ ਤਰੀਕਾ ਦਿਖਾਉਣਾ ਅਸੀਂ ਜਿੰਨੇ ਵੀ ਸੱਪ ਐ ਕਰਕੇ ਲਿਆ ਕੇ ਫੜ ਕੇ ਜਿੰਨੇ ਵੀ ਘਰਾਂ ਦੇ ਵਿੱਚੋਂ ਹੁਣ ਸ਼ਬੀਲ ਆਪਣੇ ਐਮਸੀ ਬਹੁਤ ਆਪਣੇ ਮਲੋੜ ਦੇ ਮੰਨੇ ਆ ਹਾਂਜੀ ਹਾਂਜੀ ਉਹਨਾਂ ਦੇ ਫੈਕਟਰੀ 'ਚ ਆਪਾਂ ਇਹ ਸੱਪ ਫੜਿਆ ਇਹ ਸੱਪ ਫੜ ਲੈਂਦੇ ਹਾਂ ਅੱਛਾ ਅੱਛਾ ਇਹ ਸੱਪ ਫੜ ਕੇ ਲਿਆ ਕੇ ਇਹ ਖੁੱਲੀ ਥਾਂ ਦੇ ਵਿੱਚ ਆ ਜਾਓ ਰੇ ਆ ਜਾਓ ਆ ਦੇਖੋ ਹਾਂਜੀ ਇਹੋ ਜਿਹੇ ਟਿੱਬਿਆਂ ਦੇ ਵਿੱਚ ਹੀ ਛੱਡ ਦਿੰਦੇ ਆ ਠੀਕ ਹੈ ਆ ਖੁੱਡਾਂ ਬਣੀਆਂ ਅੱਛਾ ਖੁੱਡਾਂ ਦੇ ਵਿੱਚ ਛੱਡ ਦਿੰਦੇ ਅੱਛਾ ਜੀ ਇਸੇ ਤਰ੍ਹਾਂ ਇਹਨੇ ਤੁਰ ਜਾਣਾ ਆ ਖੁੱਡਾਂ ਵੱਧ ਹੋਆ ਵੱਡੇ ਵੱਡੇ ਬਾਕੀ ਜਿਹੜਾ ਡਰ ਹੈ ਨਾ ਡਰ ਉਹ ਡਰ ਇਹੀ ਆ ਕਿ ਕਈ ਸੋਚਦੇ ਆ ਕਿ ਹਰੇਕ ਸੱਪ 'ਚ ਜ਼ਹਿਰ ਹੁੰਦਾ ਆ ਦੇਖੋ ਇਹ ਬਹੁਤ ਤਗੜਾ ਸੱਪ ਹੈ ਇਹਨੂੰ ਪਦਮ ਸੱਪ ਕਹਿੰਦੇ ਆ ਠੀਕ ਹੈ ਜੀ ਇਹਦੇ ਮਗਰਲੇ ਪਾਸੇ ਨਿਸ਼ਾਨ ਬਣਿਆ ਹਾਂਜੀ ਹਾਂਜੀ ਇਹਦੇ ਵਿੱਚ ਪਰ ਜ਼ਹਿਰ ਬਹੁਤ ਹੁੰਦਾ ਅੱਛਾ ਜੀ ਇਹਦਾ ਰੰਗ ਦੇਖੋ ਭੂਰਾ ਇਹਦੇ ਪਿਛਲੇ ਪਾਸੇ ਦੇਖੋ ਨਿਸ਼ਾਨ ਹਾਂਜੀ ਹਾਂਜੀ ਨਿਸ਼ਾਨ ਹੈ ਮਗਰਲੇ ਪਾਸੇ ਇੱਧਰ ਉਰੇ ਆ ਜਾਓ ਹਾਂਜੀ ਹਾਂਜੀ ਨਹੀਂ ਡਰਨ ਦੀ ਲੋੜ ਨਹੀਂ ਐ ਨਹੀਂ ਡਰੀਦਾ ਹਾਂਜੀ ਹਾਂਜੀ ਇਹਨੂੰ ਐ ਨਾ ਜੇ ਡਰਨ ਦੀ ਇਹਨੂੰ ਲੋੜ ਨਹੀਂ ਹੈਗੀ ਇਹ ਪਦਮ ਸੱਪ ਹੈ ਠੀਕ ਹੈ ਇਹਦਾ ਰੰਗ ਦੇਖੋ ਇਹ ਸ਼ਹਿਰ 'ਚ ਫੜਿਆ ਜੀ ਆਪਾਂ ਅੱਛਾ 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 ਇਹ ਆਪਣੇ ਸ਼ਹਿਰ ਦੇ ਵਿੱਚ ਕੋਲੇ ਵਾਲਾ ਵੈਸੇ ਜਿਹੜੇ ਸੱਪ ਹੁੰਦੇ ਆ ਇਹ ਹਾਂਜੀ ਹਾਂਜੀ ਇਹ ਕਿੰਨੇ ਕੁ ਜ਼ਹਿਰੀਲੇ ਹੁੰਦੇ ਕਿੰਨੇ ਕਿਸਮਾਂ ਕੁਸਮਾਂ ਇਹਨਾਂ ਦੀ ਕਿੰਨੀਆਂ ਕਿਸਮਾਂ ਹਰੇਕ ਸੱਪ 'ਚ ਜ਼ਹਿਰ ਨਹੀਂ ਜੀ ਹੈਗਾ ਜਿਵੇਂ ਇੱਕ ਚੂਹੇ ਖਾਣਾ ਸੱਪ ਹੈ ਹਾਂਜੀ ਹਾਂਜੀ ਉਹਦੇ ਜ਼ਹਿਰ ਨਹੀਂ ਖਾਕੀ ਰੰਗ ਦਾ ਸੱਪ ਹੁੰਦਾ ਅੱਛਾ ਅੱਛਾ ਇਹ ਚੂਹੇ ਖਾਂਦਾ ਉਹਦੇ 'ਚ ਵੀ ਜ਼ਹਿਰ ਨਹੀਂ ਗਾ ਇੱਕ ਦਮੂਹੀ ਹੁੰਦੀ ਹੈ ਜਿਹਦਾ ਦਮੂਹੀ ਦਾ ਕਿੰਨਾ ਡਰ ਲੋਕਾਂ ਨੇ ਪਾਇਆ ਹੋਇਆ ਹਾਂਜੀ ਹਾਂਜੀ ਇਹ ਦਮੂਹੀ ਲੜ ਜੇ ਸਾਲ ਸਾਲ ਬਾਅਦ ਲੜਦੀ ਆ ਉਹ ਵੀ ਐਵੇਂ ਗੱਲਾਂ ਬਣੀਆਂ ਹੋਈਆਂ ਠੀਕ ਹੈ ਜੀ ਕਿਉਂਕਿ ਜੋਗੀ ਜਿਵੇਂ ਡਰਾ ਦਿੰਦੇ ਉਵੇਂ ਲੋਕੀ ਡਰੇ ਹੋਏ ਆ ਠੀਕ ਹੈ ਜੀ ਸੱਪ ਹੈ ਦੋ ਤਿੰਨ ਜ਼ਹਿਰੀਲੇ ਸੱਪ ਹੈ ਜਿਵੇਂ ਇੱਕ ਪਦਮ ਸੱਪ ਹੋ ਗਿਆ ਅੱਛਾ ਜੀ
ਇੱਕ ਕੋਪਰਾ ਸੱਪ ਹੋ ਗਿਆ ਅੱਛਾ ਕਈ ਸੱਪ ਹੈ ਜ਼ਰੀਲੇ ਇਹ ਤੁਹਾਡੇ ਕੋਲ ਇਲਾਜ ਤਾਂ ਹੋਊਗਾ ਇਹਨਾਂ ਦਾ ਬਈ ਲੜਿਆਂ ਦਾ ਹਾਂਜੀ ਹਾਂਜੀ ਇਲਾਜ ਹੈ ਸਾਰਾ ਤਕਰੀਬਨ ਹੋ ਜਾਂਦਾ ਹੈ ਹਾਂਜੀ ਹਾਂਜੀ ਜਿਹੜੇ ਦਾ ਇਲਾਜ ਹੈਗਾ ਅੱਛਾ ਅੱਛਾ ਪਰ ਅਸੀਂ ਕਦੀ ਸੱਪ ਨੂੰ ਮਾਰਿਆ ਨਹੀਂ ਅਸੀਂ ਜਿੰਨੇ ਵੀ ਸੱਪ ਫੜਦੇ ਆ ਨਾ ਫਿਰ ਹਾਂਜੀ ਹਾਂਜੀ ਅਸੀਂ ਬਾਹਰ ਲਿਆ ਕੇ ਛੱਡ ਦਿੰਨੇ ਆ ਠੀਕ ਹੈ ਜੀ ਇੱਕ ਲਾਲ ਰੰਗ ਦਾ ਸੱਪ ਹੁੰਦਾ ਰਤਲ ਅੱਛਾ ਜੀ ਥੋੜੇ ਲੰਮਾ ਸੱਪ ਆ ਹੁਣ ਤਾਂ ਆਪਣੇ ਇਧਰ ਨਸਲ ਬਹੁਤ ਘਟ ਗਈ ਹੁੰਦੀ ਅੱਛਾ ਜੀ ਪਰ ਇਹ ਸੱਪ ਜਿਹੜਾ ਨਾ ਜੀ ਹਾਂਜੀ ਇਹ ਬਹੁਤ ਹੀ ਘੱਟ ਮਿਲਦੇ ਆ ਠੀਕ ਹੈ ਜੀ ਕਿਉਂਕਿ ਇੱਕ ਦਾ ਰੰਗ ਬੜਾ ਇਹਦਾ ਪਿਆਰਾ ਹੁੰਦਾ ਵੇਖੋ ਜਿਵੇਂ ਸੋਨੇ ਕਲਰ ਸਹਿਰੀ ਰੰਗ ਹੈ ਨਾ ਜੀ ਹਾਂਜੀ ਹਾਂਜੀ ਉਵੇਂ ਰੰਗ ਹੈ ਇਹ ਚਪਟਾ ਵੀ ਹੈ ਨਾ ਹਾਂ ਇਹਦੇ ਮਗਰਲੇ ਪਾਸੇ ਨਿਸ਼ਾਨ ਬਣਿਆ ਹੋਇਆ ਹਾਂਜੀ ਜਿਵੇਂ ਖੁਰਦਾ ਨਿਸ਼ਾਨ ਹੁੰਦਾ ਨਾ ਹਾਂਜੀ ਹਾਂਜੀ ਉਵੇਂ ਖੁਰਦਾ ਨਿਸ਼ਾਨ ਬਣਿਆ ਹੋਇਆ ਪਿੱਛੇ ਠੀਕ ਹੈ ਜੀ ਪਰ ਇਹ ਜਿਹੜਾ ਡਰ ਹੈ ਡਰਨ ਦੀ ਇਹਨਾਂ ਨਾ ਅਸੀਂ ਇਸੇ ਤਰ੍ਹਾਂ ਬਾਹਰ ਲਿਆ ਕੇ ਛੱਡ ਦਿੰਨੇ ਆ ਜਾਨਵਰਾਂ ਨੂੰ ਅੱਛਾ ਅੱਛਾ ਜੀ ਆ ਦੇਖੋ ਆ ਜਗ੍ਹਾ ਹੈਗੀ ਹੈ ਹਾਂਜੀ ਇੱਥੇ ਲਿਆ ਕੇ ਅਸੀਂ ਇਹ ਛੱਡ ਦੇਣਾ ਇਹਨੂੰ ਆ ਜਾ ਰਿਹਾ ਹੁਣ ਹਾਂਜੀ ਹਾਂਜੀ ਉਹ ਦੇਖੋ ਠੀਕ ਹੈ ਜੀ ਪਰ ਛੱਡੀ ਦੇ ਇਸੇ ਤਰ੍ਹਾਂ ਖੁੱਲੀ ਥਾਂ ਦੇ ਵਿੱਚ ਲਿਆ ਕੇ ਠੀਕ ਹੈ ਜੀ ਜਿੱਥੇ ਇਹਨਾਂ ਨੂੰ ਕੋਈ ਮਾਰੇ ਨਾ ਠੀਕ ਹੈ ਜੀ ਕਿਉਂਕਿ ਇੱਥੇ ਕੋਈ ਬੰਦੇ ਨੇ ਆਉਣਾ ਤਾਂ ਹੈ ਨਹੀਂ ਟਿੱਬੇ ਆ ਸਾਰੇ ਜੰਗਲ ਬਣੇ ਆ ਹਾਂਜੀ ਹਾਂਜੀ ਇਹ ਤਾਂ ਬੜਾ ਪੁੰਨ ਦਾ ਕੰਮ ਆ ਬਾਈ ਇਹ ਜੰਗਲ 'ਚ ਲਿਆ ਕੇ ਛੱਡ ਦੇਣੇ